जिद ना मैं कर जाऊंगा, हो जिद ना मैं कर दांगा, हो लोकी कहंदे छड माही, जे मैं छड़े आते मर जांगा या। हो जीवे दाता पीर सोना, जीवे जीवे हो जीवे दाता पीर सोना, गले शिके दी गानी है। जीवे दाता पीर सोना, गले शिके दी गानी है। हो नाले साडा पीर लगदा, नाले दिल दा जानी है। हो नाले साडा पीर लगदा, नाले दिल दा जानी है। हो जीवे दाता पीर सोना, जीवे जीवे ओ। हाय अंबरा तो चन मेले आनी हो सकदा, तारे तोड़ झोली विच पानी हो सकदा। झूठा करदा नी कोई इकरार, करदा नी कोई इकरार। कच्चे अगरां दे विच वसना पऊगा, जे तू मेरे नाल करेंगी प्यार सोनिए नी। मेरा सुपना यही है कि हुण स्ट्रगल तां बहुत देरी हो गई करी जाने, है ना, ते जल्दी तो जल्दी चलो कुछ ना कुछ हासिल हो जावे, छोटा हो जावे मोटा हो जावे जो भी है, कि घर दा गुजारा वधिया वधिया स्टैंड बन जाए बस। बंदा एक अक जांदा जिंदगी तो, बिल्कुल। पर असी मेरा यह कहना कि मैं अकना भी नहीं है, जिन्ना चिर स्ट्रगल तो सारी उम्र बंदे दी खत्म ही नहीं हुंदा। हुण कहिंदे जल्दी तो जल्दी कुछ ना कुछ मिल जावे कि मैं संगीत दे पड़ा ते अगे पहुंच सकां, भी कुछ ना कुछ मिल गया मैनू। जिन्हां ने मेरे मगर पैसा लाया, क्योंकि मेरे कोल तां इन्ना है नहीं गा भी मैं कह देवां मैं इन्ने पैसे लाए आ जां कुछ भी। असी कह कवा के भी जदों जिहड़े बंदे ने मेरे मगर पैसे लाए आ, 2.5 लाख रुपया लाया, हुण 2.5 लाख च कल्ला आडियो ही आया ते की कारण हो सकदा, तुसीं आप भी समझदार हो। बिल्कुल। ਮੈਨੂੰ ਕਹਿਣ ਦੀ ਅੱਗੇ ਲੋੜ ਹੀ ਨਹੀਂ ਹੈ ਕਿ ਕੀ ਬਣਿਆ ਕੀ ਨਹੀਂ, ਕਿਉਂਕਿ ਬੈਕਵਰਡ ਕਰਕੇ ਕਈ ਹੁਣ ਮੇਰੇ ਦੋਸਤ ਹੈ, ਕੋਈ ਲੁਧਿਆਣਾ, ਕੋਈ ਚੰਡੀਗੜ੍ਹ, ਕੋਈ ਅੰਮ੍ਰਿਤਸਰ, ਅਲੱਗ ਅਲੱਗ ਸ਼ਹਿਰਾਂ ਦੇ ਹੈ, ਮੈਂ ਬਹੁਤ ਜ਼ਿਆਦਾ ਪਿੱਛੇ ਹਾਂ। ਉਹਨਾਂ ਨੂੰ ਪ੍ਰੋਗਰਾਮ ਮਿਲਦਾ, ਅਗਲੇ ਮੈਨੂੰ ਜਿੰਨੇ ਨੂੰ ਬੁਲਾਉਣਾ ਉਹਨੇ ਨੂੰ ਤਾਂ ਪ੍ਰੋਗਰਾਮ ਖਤਮ ਹੋ ਜਾਣਾ। ਮੇਰਾ ਫਿਰ ਕਹਿਣਾ ਹੈ ਕਿ ਅੱਜ ਕੱਲ੍ਹ ਲੋਕ ਚੰਡੀਗੜ੍ਹ ਨੂੰ ਭੱਜਦੇ ਆ, ਬਿਲਕੁਲ, ਵੀ ਉੱਧਰ ਚਲੋ ਕੁਛ ਨਾ ਕੁਛ ਬੰਦੇ ਨੂੰ ਹਾਸਲ ਹੋ ਜਾਂਦਾ, ਮਿਲ ਜਾਂਦਾ, ਕੰਮ ਵੀ ਬਹੁਤ ਮਿਲ ਜਾਂਦਾ। ਪਰ ਮੇਰੇ ਥੋੜੀ ਜਿਹੀ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਮੈਂ ਤਾਂ ਚੰਡੀਗੜ੍ਹ ਵੀ ਨਹੀਂ ਰਹਿ ਸਕਦਾ, ਵੀ ਹਨਾ ਬਹੁਤ ਖਰਚੇ ਹੈ ਉੱਥੋਂ ਦੇ, ਬਿਲਕੁਲ, ਤੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ। ਇਸੇ ਲਈ ਫਿਰ ਥੋੜਾ ਜਿਹਾ ਜੇ ਕੋ ਹਾਂ ਸਟਰਗਲ ਚੱਲੀ ਜਾਂਦਾ, ਜੇ ਕੋ ਕੁੱਤੇ ਵੀ ਬੁਲਾਉਂਦਾ ਜਾਣਾ ਪੈਂਦਾ ਜਾਈਦਾ। ਮੈਂ ਕਦੀ ਇਹ ਨਹੀਂ ਕਿਹਾ ਵੀ ਮੈਨੂੰ ਭਾਵੇਂ ਦਿਨ ਹੋਵੇ ਰਾਤ ਹੋਵੇ, ਮੈਂ ਕਦੀ ਕਿਹਾ ਨਹੀਂ ਵੀ ਮੈਂ ਨਹੀਂ ਆਉਣਾ। ਜੇ ਵੀ ਇਸ ਟਾਈਮ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਵੀਰ ਆਜ਼ਾਦ, ਇਸ ਪ੍ਰੋਗਰਾਮ ਦੇ ਤਹਿਤ ਅਸੀਂ ਵੱਖ ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ, ਤੇ ਅੱਜ ਜਿਹੜੀ ਸ਼ਖਸੀਅਤ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਸਨੇ ਡੀਡੀ ਪੰਜਾਬੀ ਤੋਂ ਲੈ ਕੇ ਪੀਟੀਸੀ ਤੇ ਵੱਖ ਵੱਖ ਐਡੀਸ਼ਨ ਦਿੱਤੇ ਤੇ ਆਪਣੇ ਦੋ ਗੀਤਾਂ ਦੇ ਨਾਲ ਅੱਜ ਚਰਚਾ ਦੇ ਵਿੱਚ ਨੇ। ਪਹਿਲਾ ਗੀਤ ਉਹਨਾਂ ਦਾ ਸੀਗਾ ਰੀਜ, ਔਰ ਦੂਸਰਾ ਪੌਂਡ ਜੋ 69 ਗੱਲ ਦੇ ਨਾਲ ਆ ਚੁੱਕਿਆ, ਤੇ ਅੱਜ ਉਹਨਾਂ ਦੇ ਸੰਗੀਤਕ ਸਫ਼ਰ ਦੀ ਗੱਲ ਕਰਾਂਗੇ। ਉਹ ਸ਼ਖਸੀਅਤ ਕੋਈ ਹੋਰ ਨਹੀਂ ਹੈ, ਉਹ ਆ ਛੋਟੀ ਜਿਹੀ ਉਮਰ ਦੀ ਲੜਕੀ, ਦੇਖਣ ਨੂੰ ਉਹ ਲੜਕਾ ਲੱਗੇਗਾ, ਬਹੁਤ ਸਾਰੇ ਜਿਹੜੇ ਦਰਸ਼ਕ ਨੇ ਇੱਕ ਵਾਰੀ ਦੇਖ ਕੇ ਭੁਲੇਖਾ ਜ਼ਰੂਰ ਖਾਣਗੇ। ਉਸ ਦਾ ਨਾਮ ਹੈ ਜੀ ਅਵੀ ਸਹੋਤਾ, ਜਿਹਨੇ ਹੁਣੇ ਜੇ ਹੀ ਆਪਣੇ ਸਿੰਗਲ ਟਰੈਕ ਪਾਉਣ ਦੇ ਨਾਲ ਜਿਹੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸੋ ਉਸਦੇ ਜਿਹੜਾ ਸੰਗੀਤਕ ਸਫ਼ਰ ਦੀ ਗੱਲਬਾਤ ਕਰਾਂਗੇ, ਅਤੇ ਸਾਡੇ ਨਾਲ ਮੌਜੂਦ ਨੇ ਅਵੀ ਸਹੋਤਾ ਜੀ। ਅਵੀ ਜੀ, JVS ਟਾਈਮ ਦੇ ਪ੍ਰੋਗਰਾਮ ਵੱਖਰੇ ਰਾਹਾਂ ਦੇ ਪੰਧੀ ਤੁਹਾਡਾ ਸਵਾਗਤ ਹੈ ਜੀ। ਥੈਂਕ ਯੂ ਜੀ, ਤੁਹਾਡਾ ਵੀ ਬਹੁਤ ਬਹੁਤ ਥੈਂਕ ਯੂ ਸੋ ਮੱਚ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਜੀ। ਹਾਂਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣੇ ਪਿੰਡ ਬਾਰੇ ਤੇ ਆਪਣੀ ਜਿਹੜੀ ਸਟੱਡੀ ਕੀ ਕਰ ਰਹੇ ਹੋ ਉਹਦੇ ਬਾਰੇ ਜ਼ਰੂਰ ਦੱਸੋ। ਪਿੰਡ ਮੇਰਾ ਜ਼ਿਲ੍ਹਾ ਫਿਰੋਜ਼ਪੁਰ ਤੇ ਆਪਣੇ ਗੁਰਰ ਸਹਾਏ ਦੇ ਨਾਲ ਪਿੰਡ ਮੇਰਾ ਹੈਗਾ 2 ਕਿਲੋਮੀਟਰ ਤੇ ਹੀ। ਤੇ ਪੜ੍ਹਾਈ ਸਟੱਡੀ ਦੀ ਗੱਲ ਕਰੀਏ, ਸਟੱਡੀ ਮੇਰੀ ਵਿੱਚੋਂ ਰਹਿ ਗਈ ਸੀ ਕਿਤੋਂ, ਤੇ ਹੁਣ ਦੁਬਾਰਾ ਥੋੜ੍ਹਾ ਜਿਹਾ ਮੌਕਾ ਮਿਲਿਆ, ਮੈਂ ਕਿਹਾ ਥੋੜ੍ਹਾ ਪੜ੍ਹ ਲਈਏ ਤੇ
ਕੀਤੀ ਹੋਈ ਸ਼ੁਰੂ। ਹਾਂਜੀ ਨਾਲ ਨਾਲ। ਕੀ ਕਾਰਨ ਬਣਿਆ ਸਟੱਡੀ ਰੁਕਣ ਦਾ? ਬਸ ਘਰ ਦੇ ਹਾਲਾਤ ਕੁਛ ਇਦਾਂ ਦੇ ਸੀਗੇ ਕਿ ਅੱਗੇ ਨਹੀਂ ਪੜ੍ਹ ਸਕੇ, ਔਰ ਮੇਰਾ ਫੋਕਸ ਵੀ ਜ਼ਿਆਦਾ ਸੰਗੀਤ ਦੇ ਨਾਲ ਹੀ ਸੀਗਾ, ਵੀ ਮੈਂ ਜ਼ਿਆਦਾ ਸੰਗੀਤ ਨੂੰ ਲੈ ਕੇ ਬਹੁਤ ਐਕਸਾਈਟਡ ਸੀ ਵੀ ਜ਼ਿਆਦਾ ਸੰਗੀਤ ਦੇ ਵਿੱਚ ਰਿਹਾ ਜਾਵੇ, ਤੇ ਕੁਛ ਕਾਰਨ ਮਜਬੂਰੀਆਂ ਆ ਗਈਆਂ ਤੇ ਪੜ੍ਹਾਈ ਛੱਡਣੀ ਪੈ ਗਈ। ਤੇ ਹੁਣ ਕੋਈ ਏਦਾਂ ਦੇ ਟੀਚਰ ਹੈਗੇ ਆ ਬਹੁਤ ਸਾਰਾ ਪਿਆਰ ਕਰਦੇ ਆ, ਜੋ ਕਹਿੰਦੇ ਵੀ ਨਹੀਂ ਬੇਟਾ ਤੁਹਾਡੇ ਅੰਦਰ ਟੈਲੈਂਟ ਆ, ਤੁਸੀਂ ਪੜ੍ਹੋ ਵੀ। ਔਰ ਉਹ ਬਹੁਤ ਹੀ ਅੱਛੀ ਟੀਚਰ ਹੈ, ਮੇਰੀ ਰਿਲੇਟਿਵ ਵੀ ਹੈ, ਉਹ ਸਰਕਾਰੀ ਟੀਚਰ ਨੇ, ਉਹ ਕਹਿੰਦੇ ਤੂੰ ਪੜ੍ਹ, ਕੋਈ ਗੱਲ ਨੀ, ਖਰਚਾ ਤੇਰਾ ਮੈਂ ਕਰੂੰਗੀ ਤੇ ਤੂੰ ਪੜ੍ਹਾਈ ਨਾ ਛੱਡ। ਹਾਂਜੀ। ਜੇ ਸੰਗੀਤ ਸਫ਼ਰ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਸ਼ੁਰੂਆਤ ਆ, ਤੁਸੀਂ ਕਿਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਕੀਤੀ ਸੰਗੀਤ ਦੀ ਸ਼ੁਰੂਆਤ ਦਾ? ਮੈਨੂੰ ਵੀ ਖੈਰ ਪਤਾ ਨਹੀਂ ਸੀ ਕਿ ਮੇਰੇ ਅੰਦਰ ਇੰਨਾ ਵੱਡਾ ਟੈਲੈਂਟ ਹੈ। ਤੇ ਜਦੋਂ ਆਪਾਂ ਸਕੂਲ ਦੇ ਵਿੱਚ ਜਾਂਦੇ ਹਾਂ, ਜਦੋਂ ਬਾਲ ਸਭਾ ਹੁੰਦੀ ਹੈ ਔਰ ਬੱਚਿਆਂ ਨੂੰ ਕਈ ਵਾਰੀ ਕਿਹਾ ਜਾਂਦਾ ਕਿ ਅੱਜ ਤੁਹਾਡੇ ਤੋਂ ਗਾਣੇ ਸੁਣਨੇ ਆ, ਡਾਂਸ ਕਰਨਾ ਜਾਂ ਕੁਛ ਵੀ ਹੈ, ਹਨਾ ਕੰਪੀਟੀਸ਼ਨ ਹੈ ਸ਼ਨੀਵਾਰ ਜੋ ਹੈ ਹੁੰਦਾ, ਤੁਹਾਨੂੰ ਵੀ ਪਤਾ। ਤੇ ਉਸ ਡਰ ਨਾਲ ਮੈਂ ਥੋੜਾ ਜਿਹਾ ਗਾਣੇ ਨੂੰ ਸਿੱਖਿਆ, ਮੇਰੇ ਬ੍ਰਦਰ ਨੇ ਗਾਇਆ, ਔਰ ਟੀਚਰ ਦਾ ਡਰ ਸੀਗਾ ਕਿ ਸਰ ਕਹਿੰਦੇ ਮੈਂ ਗਾਣਾ ਸੁਣਨਾ ਹੀ ਸੁਣਨਾ ਤੁਹਾਡੇ ਤੋਂ, ਜੇ ਕਿਸੇ ਨੇ ਨਾ ਸੁਣਾਇਆ ਮੈਂ ਡੰਡੇ ਮਾਰੂੰਗਾ ਕੁੱਟੂੰਗਾ। ਤੇ ਉਸ ਡਰ ਨਾਲ ਮੈਨੂੰ ਫੀਵਰ ਵੀ ਹੋ ਗਿਆ, ਮੈਂ ਆਪਦੇ ਬ੍ਰਦਰ ਤੋਂ ਗਾਣਾ ਵੀ ਲਿਖਾਇਆ ਤੇ ਇੱਕ ਦਿਨ 'ਚ ਯਾਦ ਕੀਤਾ, ਇੱਕ ਦਿਨ 'ਚ ਕੰਪੋਜੀਸ਼ਨ ਮਾਇੰਡ 'ਚ ਬਿਠਾਈ, ਔਰ ਦੂਜੇ ਦਿਨ ਮੇਰੀ ਜਦੋਂ ਵਾਰੀ ਆਈ ਮੈਂ ਗਾ ਦਿੱਤਾ, ਤੇ ਸਰ ਨੇ ਬਹੁਤ ਸਾਰੀ ਸ਼ਾਬਾਸ਼ ਦਿੱਤੀ, ਪਿਆਰ ਦਿੱਤਾ ਕਿ ਤੇਰੀ ਆਵਾਜ਼ ਸੋਹਣੀ ਹੈ। ਤੇ ਉਸ ਟਾਈਮ ਮੈਂ ਤੀਸਰੀ ਕਲਾਸ 'ਚ ਸੀ। ਮੈਂ ਚਾਹੁੰਦਾ ਕਿ ਆਪਾਂ ਦਰਸ਼ਕਾਂ ਨੂੰ ਵੀ ਉਹ ਗੀਤ ਬਾਰੇ ਜ਼ਰੂਰ ਦੱਸੀਏ, ਕਿਹੜਾ ਸੌਂਗ ਸੀ, ਕਿਸ ਤਰ੍ਹਾਂ ਕੰਪੋਜੀਸ਼ਨ ਬਣਾਈ ਤੁਸੀਂ, ਤੇ ਮੈਂ ਚਾਹੁੰਦਾ ਇੱਕ ਵਾਰੀ ਦੋ ਜਿਹੜੇ ਸਤਰਾਂ ਜ਼ਰੂਰ ਸੁਣਾਈਆਂ ਜਾਣ ਦਰਸ਼ਕਾਂ। ਉਸ ਸੌਂਗ ਦੀ ਗੱਲ ਕਰੀਏ, ਬਹੁਤ ਪੁਰਾਣਾ ਸੌਂਗ ਹੈ, ਸਾਡੇ ਬਹੁਤ ਹੀ ਅੱਛੇ ਫਨਕਾਰ ਮਨਜੀਤ ਰੂਪੋਵਾਲੀਆ ਜੀ, ਉਹਨਾਂ ਦਾ ਸੌਂਗ ਆਇਆ ਸੀਗਾ, ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ ਜੀ, ਔਰ ਮੈਂ ਆਪਦੇ ਬ੍ਰਦਰ ਦੇ ਮੂੰਹ ਤੋਂ ਸੁਣਿਆ ਸੀਗਾ ਤੇ ਬਸ ਓਦਾਂ ਓਦਾਂ ਕਾਪੀ ਕੀਤਾ ਤੇ ਗਾਣ ਦੀ ਕੋਸ਼ਿਸ਼ ਕੀਤੀ, ਵਧੀਆ ਗਾਇਆ ਗਿਆ ਜੀ। ਤੇ ਦੋ ਲਾਈਨਾਂ ਤੁਹਾਨੂੰ ਜ਼ਰੂਰ। ਬਿਲਕੁਲ। ਹਾਏ ਅੰਬਰਾਂ ਤੋਂ ਚੰਨ ਮੇਲਿਆ ਨਹੀਂ ਹੋ ਸਕਦਾ, ਤਾਰੇ ਤੋੜ ਝੋਲੀ ਵਿੱਚ ਪਾ ਨਹੀਂ ਹੋ ਸਕਦਾ, ਝੂਠਾ ਕਰਦਾ ਨੀ ਕੋਈ ਇਕਰਾਰ, ਕਰਦਾ ਨੀ ਕੋਈ ਇਕਰਾਰ, ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ, ਸੋਹਣੀਏ ਨੀ ਪਿੰਡੋਂ ਬਾਹਰ ਇੱਕ ਸਾਡਾ ਨਿੱਕਾ ਜਿਹਾ ਕਰਨੀ, ਕੱਚੀਆਂ ਨੇ ਕੰਧਾਂ ਤੇ ਸੜਕ ਵੱਲ ਦਰਨੀ, ਹੈ ਨਾ ਕੋਈ ਬਾਗ ਨਾ ਬਗੀਚਾ, ਐਵੇਂ ਵਿਛਿਆ ਗਲੀਚਾ, ਮੰਜਾ ਡਾਉਣਾ ਪਊਗਾ ਵਿਹੜੇ ਵਿੱਚ ਕਾਰ, ਡਾਉਣਾ ਪਊਗਾ ਵਿਹੜੇ ਵਿੱਚ ਕਾਰ, ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ, ਸੋਹਣੀਏ ਨੀ। ਕੀ ਬਾਤ ਆ, ਬਹੁਤ ਹੀ ਖੂਬਸੂਰਤ ਆਵਾਜ਼ ਦੇ ਮਾਲਕ ਹੋ ਤੁਸੀਂ। ਜੇ ਤੁਹਾਡੀ ਲੁੱਕ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਜਿਹੜਾ ਭੁਲੇਖਾ ਖਾਂਦੇ ਹੋਣਗੇ, ਜਿਸ ਤਰ੍ਹਾਂ ਤੁਸੀਂ ਟੈਟੂ ਵੀ ਬਣਾਏ ਨੇ ਕੰਨਾਂ ਦੇ ਵਿੱਚ, ਨੱਤੀਆਂ ਪਾਈਆਂ ਨੇ, ਇਹ ਸਟਾਈਲ ਵੀ ਮੁੰਡਿਆਂ ਵਾਲਾ ਬਣਾਇਆ ਹੋਇਆ, ਕਿੰਨੀ ਕੁ ਕੰਫਰਟੇਬਲ ਇਸ ਦੇ ਵਿੱਚ ਤੁਸੀਂ? ਮੈਂ ਸ਼ੁਰੂ ਤੋਂ, ਮੇਰੇ ਦੋ ਬ੍ਰਦਰ ਨੇ ਜੀ, ਮੇਰੀ ਮੰਮਾ ਨੇ ਸ਼ੁਰੂ ਤੋਂ ਬ੍ਰਦਰ ਦੇ ਕੱਪੜੇ ਲੈਣ ਜਾਣੇ, ਉਹਨਾਂ ਦੇ ਨਾਲ ਮੇਰੇ ਵੀ ਲੈ ਲੈਣੇ ਉਦਾਂ ਦੇ, ਵੀ ਛੋਟੇ ਹੁੰਦੇ ਆ ਕਹਿੰਦੇ ਹਾਲੇ ਕੀ, ਚਲੋ ਵਾਲ ਕੀ ਰੱਖਣੇ ਜਾਂ ਕੁਛ, ਉਹਨਾਂ ਨੇ ਨਾ ਥੋੜੀ ਆਦਤ ਬਣਾਤੀ, ਕੱਪੜੇ ਵੀ ਉਦਾਂ ਦੇ ਪਹਿਨਾਣੇ ਸ਼ੁਰੂ ਕਰਤੇ, ਕਟਿੰਗ ਕਰਾਣੀ ਬ੍ਰਦਰ ਹਰਿਆਂ ਦੇ ਨਾਲ, ਮੇਰੇ ਵੀ ਕਟਿੰਗ ਕਰਾ ਦੇਣੀ, ਉਸ ਚੀਜ਼ ਨੂੰ ਲੈ ਕੇ ਥੋੜਾ ਜਿਹਾ ਹੋਣ ਨਾਲ ਮੈਨੂੰ ਔਖਾ ਲੱਗਦਾ ਵੀ ਆਪਣੇ ਆਪ ਨੂੰ ਚੇਂਜ ਕਰਨਾ, ਪਰ ਮੈਂ ਕੰਫਰਟੇਬਲ ਤਾਂ ਇੰਨਾ ਕੁ ਜ਼ਿਆਦਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈ, ਮੈਂ ਜਿੱਥੇ ਮਰਜ਼ੀ ਜਾਵਾਂ, ਇਕੱਲੇ ਜਾਵਾਂ ਆਵਾਂ, ਮੈਨੂੰ ਕੋਈ ਦਿੱਕਤ ਨਹੀਂ ਹੈ, ਤੇ ਵਧੀਆ ਲੱਗਦਾ, ਪਿਆਰ ਵੀ ਮਿਲਦਾ ਸਭ ਦਾ, ਵੀ ਤੁਸੀਂ ਡਿਫਰੈਂਟ ਹੋ ਥੋੜੇ ਜਿਹੇ ਜੀ, ਤੇ ਆਪਾਂ ਆਪਣੀ ਗਾਇਕੀ ਦੇ ਨਾਲ ਤਾਂ ਚਲੋ ਚੱਲਣਾ ਹੀ ਹੈ, ਪਰ ਮੈਂ ਕੰਫਰਟੇਬਲ ਹਾਂ, ਮੇਰੇ ਨਾਲ ਕਿਹੜਾ ਕੋਈ, ਚਲੋ ਕਈ ਵਾਰੀ ਮੰਮੀ ਪਾਪਾ ਨਹੀਂ ਵੀ ਜਾਂਦੇ, ਅੱਜ ਕੱਲ੍ਹ ਕੁੜੀਆਂ ਨੂੰ ਬਹੁਤ ਔਖਾ ਹੁੰਦਾ ਹੈ ਬਿਲਕੁਲ ਰਸਤੇ ਦੇ ਵਿੱਚ ਜਾਣਾ ਆਉਣਾ ਬਹੁਤ, ਪਰ ਮੈਂ ਖੁਸ਼ ਹਾਂ ਵਧੀਆ ਜੀ। ਇਸ ਤਰ੍ਹਾਂ ਨਹੀਂ ਹੋਇਆ ਕਿ ਕਿਸੇ ਨੂੰ ਪਤਾ ਲੱਗੇ ਤੁਸੀਂ ਕੁੜੀ ਹੋ ਤੇ ਕਿਸੇ ਨੇ ਕੋਈ ਇਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ? ਨਹੀਂ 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 ਨਹੀਂ, ਅੱਜ ਤੱਕ ਬਹੁਤ ਸਾਰਾ ਪਿਆਰ ਹੀ ਮਿਲਿਆ ਸਭ ਦਾ, ਤੇ ਬਹੁਤ ਅੱਛੇ ਅੱਛੇ ਕਮੈਂਟ ਹੀ ਮਿਲੇ ਆ ਮੈਨੂੰ ਕਿ ਬਹੁਤ ਵਧੀਆ, ਅੱਜ ਦੇ ਜ਼ਮਾਨੇ 'ਚ ਤੁਸੀਂ ਕੰਫਰਟੇਬਲ ਹੋ ਤੇ ਵਧੀਆ ਇੱਦਾਂ ਰਹਿ ਰਹੇ ਹੋ, ਕਈ ਖੁਸ਼ ਹੁੰਦੇ ਬਹੁਤ ਜ਼ਿਆਦਾ। ਹਾਂਜੀ ਬਿਲਕੁਲ।
ਸੋ ਜੇ ਗੱਲ ਕਰੀਏ ਤੁਹਾਡੇ ਫਿਰ ਸੰਗੀਤਕ ਸਫ਼ਰ ਦੀ ਤਾਂ ਮੈਂ ਚਾਹੁੰਦਾ ਕਿ ਤੁਸੀਂ ਜਦੋਂ ਆਵਾਜ਼ ਪੰਜਾਬ ਦੇ ਵਿੱਚ ਆਡੀਸ਼ਨ ਦਿੱਤਾ ਸੀ ਤੇ ਦੋ ਲਾਈਨਾਂ ਉਹ ਇੱਕ ਵਾਰ ਜ਼ਰੂਰ ਦਰਸ਼ਕਾਂ ਦੇ ਕਿਉਂਕਿ ਬਹੁਤ ਸਾਰੇ ਦਰਸ਼ਕਾਂ ਨੇ ਸ਼ਾਇਦ ਅਜੇ ਤੱਕ ਨਾ ਦੇਖਿਆ ਹੋਵੇ ਕਿਉਂਕਿ ਛੋਟੀ ਜਿਹੀ ਉਮਰ ਆ ਬਹੁਤ ਵੱਡੀ ਤੁਸੀਂ ਇੱਕ ਪ੍ਰਾਪਤੀ ਸੀ ਚੰਦ ਲੈਣਾ ਉਹਦੀਆਂ ਜ਼ਰੂਰ ਸੁਣਾਈਆਂ ਹਾਂਜੀ ਮੇਰੇ ਵੈਸੇ ਤਾਂ ਸਾਰੇ ਸਫ਼ਰ ਹੀ ਵਧੀਆ ਰਿਹਾ ਤੇ ਕਈ ਸੌਂਗ ਇੱਦਾਂ ਦੇ ਜਿੱਥੋਂ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਬਾਪੂ ਲਾਲ ਚੰਦ ਯਮਲਾ ਜੱਟ ਜੀ ਉਹਨਾਂ ਦਾ ਸੌਂਗ ਦਾ ਵੀ ਬਹੁਤ ਪਿਆਰ ਔਰ ਸੂਫੀ ਸੌਂਗ ਸੀ ਉਹ ਵੀ ਬਹੁਤ ਜ਼ਿਆਦਾ ਪਸੰਦ ਔਰ ਮੇਰੀ ਸੂਫੀ ਲੁੱਕ ਕੀਤੀ ਸੀ ਉਹ ਵੀ ਬਹੁਤ ਜ਼ਿਆਦਾ ਅੱਛੀ ਪਸੰਦ ਕੀਤੀ ਸੀ ਜੱਜਿਸ ਨੇ ਤੇ ਚਾਹਾਂਗੇ ਦੋ ਲਾਈਨਾਂ ਤੁਹਾਨੂੰ ਜੀ ਜੀ ਬਿਲਕੁਲ ਜਿੰਦ ਨਾਵੇਂ ਕਰ ਜਾਂਦਾ ਜਿੰਦ ਨਾਵੇਂ ਕਰਦਾ ਗਾ ਹੋ ਲੋਕੀ ਕਹਿੰਦੇ ਛੱਡ ਮਾਹੀ ਜੇ ਮੈਂ ਛੱਡਿਆ ਤੇ ਮਰ ਜਾਂਗਾ ਯਾਰ ਹੋ ਜੀਵੇ ਦਾਤਾ ਪੀਰ ਸੋਹਣਾ ਜੀਵੇ ਜੀਵੇ ਹੋ ਜੀਵੇ ਦਾਤਾ ਪੀਰ ਸੋਹਣਾ ਗਲੇ ਸ਼ਿਕਾ ਦੀ ਗਾਨੀ ਏ ਜੀਵੇ ਦਾਤਾ ਪੀਰ ਸੋਹਣਾ ਗਲੇ ਸ਼ਿਕਾ ਦੀ ਗਾਨੀ ਏ ਹੋ ਨਾਲੇ ਸਾਡਾ ਪੀਰ ਲੱਗਦਾ ਨਾਲੇ ਦਿਲ ਦਾ ਜਾਨੀ ਏ ਹੋ ਨਾਲੇ ਸਾਡਾ ਪੀਰ ਲੱਗਦਾ ਨਾਲੇ ਦਿਲ ਦਾ ਜਾਨੀ ਏ ਹੋ ਜੀਵੇ ਦਾਤਾ ਪੀਰ ਸੋਹਣਾ ਜੀਵੇ ਜੀਵੇ ਵਾਹ ਕਮਾਲ ਜੀ ਬਹੁਤ ਵਧੀਆ ਆਵਾਜ਼ ਹੈ ਤੁਹਾਡੀ ਜੇ ਗੱਲ ਕਰੀਏ ਆਡੀਸ਼ਨ ਦੀ ਤਾਂ ਅਭੀ ਹੁਣ ਤੱਕ ਕਿੰਨੇ ਆਡੀਸ਼ਨ ਦੇ ਚੁੱਕੇ ਹੋ ਤੁਸੀਂ ਮੈਂ ਡੀਡੀ ਪੰਜਾਬੀ ਤੋਂ ਲੈ ਕੇ ਪੀਟੀਸੀ ਪੰਜਾਬੀ ਤੱਕ ਆਡੀਸ਼ਨ ਹੀ ਦਿੱਤੇ ਅੱਜ ਤੱਕ ਜਿੰਨਾ ਵੀ ਹੈ ਹਾਂਜੀ ਸੁਰ ਸਰਤਾਜ ਉੱਥੇ ਵੀ ਸਿਲੈਕਸ਼ਨ ਹੋਈ ਆਪਣੀ ਤੇ ਫਿਰ ਵੋਇਸ ਆਫ ਪੰਜਾਬ ਦੇ ਹਾਂਜੀ ਉੱਥੇ ਵੀ ਫਿਰ ਆਵਾਜ਼ ਪੰਜਾਬ ਦੀ ਦੂਜੀ ਵਾਰ ਹੋ ਗਿਆ ਹਾਂਜੀ ਅਸੀਂ ਸੁਣਿਆ ਕਿ ਬਹੁਤ ਸਾਰੇ ਤੁਸੀਂ ਵੱਡੇ ਵੱਡੇ ਸਿੰਗਰਾਂ ਨਾਲ ਵੀ ਗਾਇਆ ਕਿ ਉਹਨਾਂ ਨੇ ਤੁਹਾਡੀ ਸਪੋਰਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਸਪੋਰਟ ਤਾਂ ਕਿਸੇ ਨੇ ਨਹੀਂ ਕੀਤੀ ਵਾਹ ਵਾਹ ਸਟੇਜ ਤੇ ਸਾਰੇ ਹੀ ਕਰਦੇ ਆ ਮੈਨੂੰ ਮੌਕਾ ਮਿਲਿਆ ਸੀ ਸਾਡੇ ਇੱਧਰ ਪਿੰਡ ਪਾਸੇ ਖਾਨ ਸਾਹਿਬ ਜੀ ਆਏ ਸੀਗੇ ਜੀ ਔਰ ਉਹਨਾਂ ਦਾ ਸੌਂਗ ਥੱਲੋਂ ਆਡੀਅੰਸ ਨੇ ਕਿਹਾ ਕਿ ਇਹ ਵੀ ਸਿੰਗਰ ਹੈ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਮੇਰਾ ਮੈਂ ਤਾਂ ਸਿਰਫ ਮੈਨੂੰ ਮੈਂ ਫੈਨ ਸੀ ਇੱਕ ਦਰਸ਼ਕ ਦੇ ਰੂਪ ਚ ਬੈਠਾ ਹਾਂਜੀ ਮੈਂ ਉਹਨਾਂ ਨੂੰ ਫੋਟੋ ਕਰਵਾਉਣ ਲਈ ਮੈਂ ਆਖਿਆ ਚਲੋ ਫੋਟੋ ਕਰਵਾਉਂਦੇ ਮੈਨੂੰ ਬਹੁਤ ਪਸੰਦ ਹੈ ਉਹਨਾਂ ਦੀ ਆਵਾਜ਼ ਵੀ ਔਰ ਅੱਛੇ ਸਿੰਗਰ ਨੇ ਤੇ ਉਹਨਾਂ ਦਾ ਫੋਟੋ ਥੱਲੋਂ ਆਡੀਅੰਸ ਨੇ ਰੋਲਾ ਪਾਇਆ ਕਿ ਇਹ ਵੀ ਗਾਉਂਦੇ ਆ ਫਿਰ ਮੈਂ ਉਹਨਾਂ ਦਾ ਸੌਂਗ ਆਇਆ ਸੱਜਣਾ ਰੱਬ ਦੇ ਨਾਂ ਵਰਗਾ ਬਹੁਤ ਸਾਰਾ ਲੋਕਾਂ ਦਾ ਪਿਆਰ ਮਿਲਿਆ ਔਰ ਖਾਨ ਸਾਹਿਬ ਜੀ ਨੇ ਵੀ ਬਹੁਤ ਸਾਰਾ ਪਿਆਰ ਦਿੱਤਾ ਤੇ ਬਸ ਇੱਥੋਂ ਤੱਕ ਪਿਆਰ ਸਟੇਜ ਤੱਕ ਹੀ ਸੀਗਾ ਤੇ ਅੱਗੋਂ ਫਿਰ ਉਹ ਚਲੇ ਗਏ ਤੇ ਮੇਰਾ ਹੈ ਸੀਗਾ ਕਿ ਮੈਂ ਉਹਨਾਂ ਨੂੰ ਮਿਲਾਂ ਤੇ ਕੁਛ ਅੱਗੇ ਗੱਲ ਕਰਾਂ ਪਰ ਮੌਕਾ ਨਹੀਂ ਮਿਲਿਆ ਹੁਣੇ ਜੇ ਥੋੜਾ ਟਾਈਮ ਪਹਿਲਾਂ ਤੁਹਾਡਾ ਰਿਲੀਜ਼ ਹੋਇਆ ਪੌਂਡ ਗੀਤ ਕਿੰਨੇ ਕੁ ਪੌਂਡ ਕਮਾਏ ਤੁਸੀਂ ਉਹਦੇ ਚ ਮੈਂ ਕੁਛ ਨਹੀਂ ਕਮਾਇਆ ਜਿਨ੍ਹਾਂ ਨੇ ਰਿਲੀਜ਼ ਕੀਤਾ ਉਹਨਾਂ ਨੇ ਕਮਾਇਆ ਬਾਕੀ ਵੀ ਬਹੁਤ ਸਾਰਾ ਪਿਆਰ ਮਿਲ ਰਿਹਾ ਸੌਂਗ ਨੂੰ ਨਛੱਤਰ ਭਾਜੀ ਨਾਲ ਗਾਉਣ ਦਾ ਮੌਕਾ ਮਿਲਿਆ ਉਹਨਾਂ ਨੇ ਗਾਇਆ ਚਲੋ ਮੈਂ ਉਹਨਾਂ ਦਾ ਥੈਂਕਸ ਹੈ ਕਿ ਚਲੋ ਜਿੱਦਾਂ ਵੀ ਗਾਇਆ ਸੀ ਪੈਸੇ ਦਿੱਤੇ ਆ ਜਾਂ ਕੁਛ ਵੀ ਹੈ ਪਰ ਉਹਨਾਂ ਨੇ ਗਾਇਆ ਤੇ ਬਹੁਤ ਸਾਰਾ ਪਿਆਰ ਦੇ ਲੋਕੀ ਹਾਂਜੀ ਔਰ ਇਸ ਤੋਂ ਜਿਹੜਾ ਸੁਪਨਾ ਅਸਲ ਦੇ ਵਿੱਚ ਕੀ ਆ ਅਭੀ ਦਾ ਮੇਰਾ ਸੁਪਨਾ ਇਹੀ ਹੈ ਕਿ ਹੁਣ ਸਟਰਗਲ ਤਾਂ ਬਹੁਤ ਦੇਰੀ ਹੋ ਗਈ ਕਰੀ ਜਾਂਦੇ ਹਨਾ ਤੇ ਜਲਦੀ ਤੋਂ ਜਲਦੀ ਚਲੋ ਕੁਛ ਨਾ ਕੁਛ ਹਾਸਲ ਹੋ ਜਾਵੇ ਛੋਟਾ ਹੋ ਜਾਵੇ ਮੋਟਾ ਹੋ ਜਾਵੇ ਜੋ ਵੀ ਹੈ ਕਿ ਘਰ ਦਾ ਗੁਜ਼ਾਰਾ ਵਧੀਆ ਵਧੀਆ ਸਟੈਂਡ ਬਣ ਜਾਏ ਬਸ ਵੀ ਬੰਦਾ ਇੱਕ ਅੱਕ ਜਾਂਦਾ ਜ਼ਿੰਦਗੀ ਤੋਂ ਬਿਲਕੁਲ ਪਰ ਅਸੀਂ ਮੇਰਾ ਇਹ ਕਹਿਣਾ ਕਿ ਮੈਂ ਅੱਕਣਾ ਵੀ ਨਹੀਂ ਹੈ ਜਿੰਨਾ ਚਿਰ ਸਟਰਗਲ ਤਾਂ ਸਾਰੀ ਉਮਰ ਬੰਦੇ ਦੀ ਖਤਮ ਹੀ ਨਹੀਂ ਹੁੰਦਾ ਤੇ ਹੁਣ ਕਹਿੰਦੇ ਵੀ ਜਲਦੀ ਤੋਂ ਜਲਦੀ ਕੁਛ ਨਾ ਕੁਛ ਮਿਲ ਜਾਵੇ ਕਿ ਮੈਂ ਸੰਗੀਤ ਦੇ ਪੜਾਅ ਤੇ ਅੱਗੇ ਪਹੁੰਚ ਸਕਾਂ ਵੀ ਕੁਛ ਨਾ ਕੁਛ ਮਿਲ ਗਿਆ ਮੈਨੂੰ ਹਾਂਜੀ ਆਡੀਸ਼ਨ ਦੀ ਗੱਲ ਕਰੀਏ ਤਾਂ ਹੁਣ ਤੱਕ ਤੁਸੀਂ ਬਹੁਤ ਸਾਰੇ ਆਡੀਸ਼ਨ ਦੇ ਚੁੱਕੇ ਹੋ ਤੁਹਾਡੇ ਅੱਗੇ ਨਾ ਵਧਣ ਦਾ ਕੀ ਕਾਰਨ ਮੰਨਦੇ ਹੋ ਕਿਉਂਕਿ ਕਿਤੇ ਨਾ ਕਿਤੇ ਅਸੀਂ ਇਹ ਵੀ ਸੁਣਿਆ ਕਿ ਜਦੋਂ ਆਡੀਸ਼ਨ ਦੇ ਵਿੱਚ ਸਿਲੈਕਟ ਹੋ ਜਾਂਦਾ ਤਾਂ ਜਦੋਂ ਤੁਸੀਂ ਅਗਲਾ ਸਟੈਪ ਚੱਕਦੇ ਹੋ ਤਾਂ ਉੱਥੇ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ ਕਿੰਨਾ ਕੁ ਸਹੀ ਹੈ ਨਹੀਂ ਇਹ ਪੈਸੇ ਤਾਂ ਨਹੀਂ ਖੈਰ ਕਹਿ ਸਕਦੇ ਪੈਸੇ ਨਹੀਂ ਸਿਫਾਰਿਸ਼ ਹੋ ਸਕਦੀ ਹੈ ਸਿਫਾਰਿਸ਼ਾਂ ਜ਼ਰੂਰ ਹੁੰਦੀਆਂ ਕਿ ਕਿਸੇ ਬੱਚੇ ਦੀ ਸਿਫਾਰਿਸ਼ ਆ ਗਈ ਫਿਰ ਆਪਾਂ ਪਿੱਛੇ ਰਹਿ ਜਾਂਦੇ ਹਾਂ ਤੇ ਮੈਂ ਤਾਂ ਰੱਬ ਤੋਂ ਡਰ ਕੇ ਅੱਜ ਤੱਕ ਸਿਫਾਰਿਸ਼ ਕਿਸੇ ਦੀ ਲਈ ਨਹੀਂ ਹੈ ਜਿੰਨਾ ਵੀ ਗੋਡ ਗਿਫਟ ਮਿਲਿਆ ਜਿੰਨਾ ਵੀ ਰੱਬ ਨੇ ਪ੍ਰਮਾਤਮਾ ਨੇ ਦਿੱਤਾ ਰੋਲ ਫਿਰ ਕੇ ਸਿੱਖਿਆ
ਆਪਾਂ ਤਾਂ ਉਹੀ ਗਾਈਦਾ। ਹਾਂਜੀ ਅਭੀ ਹੁਣੇ ਜੇ ਤੁਹਾਡਾ ਜਿਹੜਾ ਸਿੰਗਲ ਟਰੈਕ ਰਿਲੀਜ਼ ਹੋਇਆ ਪੌਂਡ, ਇਸ ਦਾ ਵੀਡੀਓ ਕੀ ਕਰਨ ਮੰਨਦੇ ਹੋ, ਹਜੇ ਤੱਕ ਕਿਉਂ ਨਹੀਂ ਮੰਗੇ ਸਾਹਮਣੇ ਆ? ਵੀਡੀਓ ਬਹੁਤ ਜ਼ਿਆਦਾ, ਜੇ ਮੈਂ ਅੱਗੇ ਵਧਾਂ ਤੇ ਗੱਲਾਂ ਬਹੁਤ ਨੇ, ਬਹੁਤ ਕੁਛ ਨਿਕਲ ਆਏਗਾ, ਸਚਾਈ ਤਾਂ ਦੱਸਣੀ ਪੈਂਦੀ ਹੈ। ਵੀਡੀਓ ਕਰਨ ਦਾ ਕਾਰਨ, ਅਸੀਂ 1.5 ਸਾਲ ਵੇਟ ਕੀਤਾ ਵੀਡੀਓ ਨੂੰ ਹੀ ਲੈ ਕੇ ਜੀ। ਜਿਹੜੇ ਸਾਡੇ 뮤직 ਡਾਇਰੈਕਟਰ ਸੀਗੇ, ਉਹਨਾਂ ਨੇ ਨਛੱਤਰ ਭਾਜੀ ਹੋਰਾਂ ਨਾਲ ਗੱਲ ਕੀਤੀ ਕਿ ਮੈਂ ਤੁਹਾਡਾ ਸੌਂਗ, ਚਲੋ ਨਛੱਤਰ ਭਾਜੀ ਨਾਲ ਕਰ ਲਓ ਤੁਸੀਂ, ਤੇ ਇੱਕ ਸਹਾਰਾ ਮਿਲ ਜਾਂਦਾ ਸਿੰਗਰ ਨੂੰ, ਚਲ ਤੁਸੀਂ ਫਰੈਸ਼ ਹੋ ਤੇ ਦੁਨੀਆ ਦੇ ਵਿੱਚ ਆਓਗੇ, ਲੋਕਾਂ ਦੇ ਵਿੱਚ ਪਹੁੰਚੋਗੇ, ਤੇ ਚਲੋ ਉਹ ਇੱਕ ਨਾਮੀ ਬੰਦੇ ਆ ਜਿਨ੍ਹਾਂ ਨੇ ਮੇਰੇ ਮਗਰ ਪੈਸਾ ਲਾਇਆ, ਕਿਉਂਕਿ ਮੇਰੇ ਕੋਲ ਤਾਂ ਇੰਨਾ ਹੈ ਨਹੀਂ ਗਾ ਵੀ ਮੈਂ ਕਹਿ ਦੇਵਾਂ ਮੈਂ ਇੰਨੇ ਪੈਸੇ ਲਾਏ ਆ ਜਾਂ ਕੁਛ ਵੀ। ਅਸੀਂ ਕਹਿ ਕਵਾ ਕੇ ਵੀ ਜਦੋਂ ਜਿਹੜੇ ਬੰਦੇ ਨੇ ਮੇਰੇ ਮਗਰ ਪੈਸੇ ਲਾਏ ਆ, 2.5 ਲੱਖ ਰੁਪਈਆ ਲਾਇਆ, ਹੁਣ 2.5 ਲੱਖ ਚ ਕੱਲਾ ਆਡੀਓ ਹੀ ਆਇਆ ਤੇ ਕੀ ਕਾਰਨ ਹੋ ਸਕਦਾ? ਤੁਸੀਂ ਆਪ ਵੀ ਸਮਝਦਾਰ ਹੋ ਬਿਲਕੁਲ, ਤੇ ਮੈਨੂੰ ਕਹਿਣ ਦੀ ਅੱਗੇ ਲੋੜ ਹੀ ਨਹੀਂ ਹੈ ਕਿ ਕੀ ਬਣਿਆ ਕੀ ਨਹੀਂ। ਅਭੀ ਜਿਸ ਤਰ੍ਹਾਂ ਬਹੁਤ ਸਾਰੇ ਸਿੰਗਰਾਂ ਦੇ ਨਾਲ ਤੁਸੀਂ ਕੰਮ ਕੀਤਾ, ਕਿਸੇ ਸਿੰਗਰ ਨੇ ਵੀ ਹਲੇ ਤੱਕ ਤੁਹਾਡੀ ਸਪੋਰਟ ਨਹੀਂ ਕੀਤੀ, ਹਾਲਾਂਕਿ ਤੁਹਾਡੀ ਇੰਨੀ ਵਧੀਆ ਆਵਾਜ਼ ਆ, ਕੀ ਕਾਰਨ ਮੰਨਦੇ ਉਹਦੇ ਪਿੱਛੇ? ਮੈਨੂੰ ਫਿਲਹਾਲ ਕੁਛ ਨਹੀਂ ਪਤਾ ਕਿਉਂ ਨਹੀਂ ਹੋ ਰਹੀ, ਕਿਉਂ ਨਹੀਂ ਕਰ ਰਿਹਾ ਕੋਈ। ਕਿ ਅੱਜ ਕੱਲ ਲੋਕ ਕਹਿੰਦੇ ਵੀ ਅਸੀਂ ਆਪਦਾ ਮਿਹਨਤ ਕਰੋ, ਮਿਹਨਤ ਤੇ ਅੱਗੇ ਆਓ, ਪਰ ਚਲੋ ਅਸੀਂ ਮਿਹਨਤ ਵੀ ਕਰ ਰਹੇ ਹਾਂ, ਪਰ ਕੋਈ ਜੇ ਕਹਿ ਵੀ ਦੇਵੇ ਬੱਚੇ ਕੋਈ ਗੱਲ ਨੀ ਅਸੀਂ ਤੁਹਾਡੇ ਨਾਲ ਆ, ਜਾਂ ਤੁਹਾਨੂੰ ਅੱਗੇ, ਹਾਂ ਹੌਸਲਾ ਹੀ ਬਹੁਤ ਹੋ ਜਾਂਦਾ। ਹੌਸਲਾ ਬਥੇਰਿਆਂ ਨੇ ਦਿੱਤਾ, ਅੱਜ ਤੱਕ ਹੌਸਲਾ ਹੀ ਮਿਲਿਆ, ਪਰ ਸਾਥ ਨਹੀਂ ਦਿੱਤਾ, ਕਿਉਂ ਨੀ ਦਿੱਤਾ ਮੈਨੂੰ ਇਸ ਚੀਜ਼ ਦਾ ਨੀ ਪਤਾ ਵੀ ਕੀ ਕਾਰਨ ਹੈ। ਕਿਹੜੇ ਕਿਹੜੇ ਸਿੰਗਰ ਦੇ ਤੁਸੀਂ ਹੁਣ ਤੱਕ ਫੈਨ ਰਹੇ ਹੋ, ਤੇ ਉਹਨਾਂ ਦੀਆਂ ਜਿਹੜੀਆਂ 2 ਲਾਈਨਾਂ ਆਪਣੇ ਦਰਸ਼ਕਾਂ ਦੇ ਜ਼ਰੂਰ ਰੂਬਰੂ ਕਰੋ ਜੀ? ਸਿੰਗਰ ਫਿਲਹਾਲ ਤਾਂ ਅੱਜ ਕੱਲ ਸਾਰੇ, ਮੈਂ ਸ਼ੁਰੂ ਤੋਂ ਪਹਿਲਾਂ ਸਲੀਮ ਭਾਜੀ ਨੂੰ ਬਹੁਤ ਸੁਣਿਆ, ਬਹੁਤ ਜ਼ਿਆਦਾ, ਸਕੂਲ ਟਾਈਮ ਵੀ ਗਾਇਆ, ਪਰ ਹੁਣ ਜ਼ਿਆਦਾ ਸਾਰਿਆਂ ਨੂੰ ਸੁਣੀਦਾ, ਜਿੱਦਾਂ ਮਾਸ਼ਾ ਅਲੀ ਭਾਜੀ ਹੋ ਗਏ, ਖਾਨ ਸਾਹਿਬ ਜੀ ਜੀ ਸਾਰਿਆਂ ਨੂੰ ਸੁਣੀਦਾ, ਬਹੁਤ ਅੱਛਾ ਗਾਉਂਦੇ ਆ ਫਿਰੋਜ਼ ਖਾਨ ਭਾਜੀ, ਤੇ ਮੈਂ ਚਾਹਾਂ ਤੁਹਾਨੂੰ 2 ਲਾਈਨਾਂ ਜੀ ਜੀ ਮਾਸ਼ਾ ਅਲੀ ਭਾਜੀ ਦੇ ਸੌਂਗ ਦੀਆਂ ਸੁਣਾਵਾਂ। ਜਦ ਮੈਂ ਹੋਈ ਦੂਰ ਕਈ ਗੱਲਾਂ ਤੋਂ ਮਜਬੂਰ ਸੀ ਉਹ, ਜਦ ਮੈਂ ਹੋਈ ਦੂਰ ਸੀ ਉਹ ਕਈ ਗੱਲਾਂ ਤੋਂ ਮਜਬੂਰ ਸੀ ਉਹ, ਦਿਲ ਵਿੱਚ ਦੁਹਾਈਆ ਪਾਉਂਦੀ ਸੀ ਉਹ ਜਾਂਦੀ ਜਾਂਦੀ, ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ ਜਾਂਦੀ ਜਾਂਦੀ, ਹੋ ਜਾਂਦੀ ਜਾਂਦੀ, ਉਹ ਜਾਂਦੀ ਜਾਂਦੀ, ਬੜੀ ਖੁਸ਼ੀ ਹੋਈ ਜਦ ਆਈ ਸੀ, ਹੁਣ ਗਮੀਆਂ ਉਹਦੇ ਜਾਣ ਦੀਆਂ, ਇੱਕ ਸੁਪਨਾ ਬਣ ਕੇ ਰਹਿ ਗਈਆਂ ਸਭ ਆਸਾਂ ਨੀਲੇ ਖਾਣ ਦੀਆਂ, ਪਿੰਡ ਰਾਈਏ ਵਸਣਾ ਚਾਹੁੰਦੀ ਸੀ ਉਹ ਜਾਂਦੀ ਜਾਂਦੀ, ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ ਜਾਂਦੀ ਜਾਂਦੀ, ਹੋ ਜਾਂਦੀ ਜਾਂਦੀ, ਉਹ ਜਾਂਦੀ ਜਾਂਦੀ। ਕੀ ਬਾਤ ਹੈ, ਤੁਸੀਂ ਗੱਲ ਕੀਤੀ ਸੀ ਘਰ ਦੇ ਗੁਜ਼ਾਰੇ ਦੀ, ਤੁਹਾਡੇ ਨਾਲ ਦੀ ਨਾਲ ਪੜ੍ਹਾਈ ਵੀ ਹੈ, ਫਿਰ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਸੀ? ਪਾਪਾ ਮੇਰੇ ਟਰੱਕ ਡਰਾਈਵਰ ਹੈ ਜੀ, ਪਹਿਲਾਂ ਉਹਨਾਂ ਨੇ ਥੋੜ੍ਹਾ ਜਿਹਾ 3-4 ਸਾਲ ਉਹਨਾਂ ਨੇ ਕੰਮ ਨਹੀਂ ਕੀਤਾ, ਉਹਨਾਂ ਨੇ ਕੁਛ ਪ੍ਰੋਬਲਮ ਹੋ ਕੇ ਬਿਮਾਰ ਸੀਗੇ, ਹੁਣ ਸ਼ੁਰੂ ਕੀਤਾ, ਔਰ ਮੇਰੇ ਵੀ ਕੋਈ ਪ੍ਰੋਗਰਾਮ ਇੱਕ ਅੱਧਾ ਕੋਈ ਨਾਲ ਲੈ ਜਾਂਦਾ, ਹਨਾ ਵੀ ਏਦਾਂ ਨਹੀਂ ਪ੍ਰੋਗਰਾਮ ਕੋਈ ਫਿਲਹਾਲ ਮਿਲ ਰਿਹਾ ਵੀ ਜਿੱਦਾਂ ਕਿਸੇ ਨੇ ਕਹਿ ਤਾ ਕੋਰਸ ਬੋਲਦੇ ਹੋ ਪਿੱਛੇ? ਨਹੀਂ ਨਹੀਂ ਕੋਰਸ ਨਹੀਂ, ਜਿੱਦਾਂ ਵੀ ਘੰਟਾ ਅੱਧਾ ਗਵਾਤਾ ਜੀ, ਹਾਂਜੀ ਆ ਜਾਓ ਨਾਲ, ਚਲੋ ਸਹਾਰਾ ਜਿਹਾ ਮਿਲ ਜਾਂਦਾ, ਤੇ ਵੱਧ ਤੋਂ ਵੱਧ ਇੰਨਾ ਵੀ ਹੋ, ਹਾਂ ਬਾਕੀ ਕੋਈ ਅਜੇ ਪ੍ਰੋਗਰਾਮ ਫਿਲਹਾਲ ਕੱਲੇ ਨਹੀਂ ਕੁਛ ਵੀ ਮਿਲਿਆ ਕਿ ਕਾਫੀ ਜ਼ਿਆਦਾ ਮੇਰਾ ਪ੍ਰੋਗਰਾਮਾਂ ਦਾ ਕੰਮ ਹੈ ਜਾਂ ਕੁਛ ਨਹੀਂ ਹੈ, ਏਦਾਂ ਨਹੀਂ। ਅਭੀ ਫਿਰ ਇਦਾਂ ਹੀ ਤੁਸੀਂ ਨਾਲ ਨਾਲ ਚੱਲਦੇ ਰਹੋਗੇ ਜਾਂ ਸਟੱਡੀ ਖਤਮ ਹੋਣ ਤੋਂ ਬਾਅਦ ਹੀ ਕੁਛ ਕਰੋਗੇ? ਨਹੀਂ ਨਾਲ ਨਾਲ ਪ੍ਰੋਗਰਾਮ ਵੀ ਚੱਲੀ ਜਾਂਦੇ, ਜੇ ਕੋਈ ਆਵੇ ਤਾਂ ਮੈਂ ਤਾਂ ਪ੍ਰੋਗਰਾਮ ਮਿਲਣ ਮੈਨੂੰ, ਹਨਾ ਕਿਉਂਕਿ ਮੈਨੂੰ ਜ਼ਰੂਰਤ ਹੈ ਇਸ ਚੀਜ਼ ਦੀ, ਕਿਉਂਕਿ ਸਾਡੀ ਲਾਈਨ ਹੀ ਇਹੋ ਹੈ,
ਤੇ ਸਟੱਡੀ ਤਾਂ ਹੁਣ ਬਸ ਮੇਰੀ ਪਲੱਸ 2 ਰਹਿੰਦੀ ਸੀ ਕਰਕੇ ਕੰਪਲੀਟ ਅੱਗੇ ਦੇਖਾਂਗੇ ਕੀ ਬਣਦਾ ਹੈ ਹਨਾ ਤੇ ਫਿਲਹਾਲ ਤਾਂ ਸੰਗੀਤ 'ਚ ਹੀ ਆ ਮੈਂ ਕਿਹੜਾ ਕੋਈ ਜੱਜ ਲੱਗਣਾ ਵੀ ਮੇਰਾ ਇੱਥੋਂ ਤੱਕ ਹੀ ਹੈ ਵੀ ਮੈਂ ਸਿੰਗਰ ਬਣ ਜਾ ਇੰਨਾ ਹੀ ਬਹੁਤ ਹੈ ਜਿਸ ਤਰ੍ਹਾਂ ਤੁਹਾਡੀ ਆਵਾਜ਼ ਬਹੁਤ ਪਿਆਰੀ ਹੈ ਤੇ ਅੱਜ ਕੱਲ੍ਹ ਜੇ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਿਹੜੀਆਂ ਅੱਜ ਕੱਲ੍ਹ ਕੰਪਨੀਆਂ ਖੁੱਲੀਆਂ ਨੇ ਕਹਿ ਕੇ ਕਿ ਥੋੜੇ ਪੈਸੇ ਦੇ ਵਿੱਚ ਬਹੁਤ ਸਾਰਾ ਮਿਊਜ਼ਿਕ ਬਣਾ ਦਿੰਦੇ ਨੇ ਇਸ ਤਰ੍ਹਾਂ ਕਿਸੇ ਨਾਲ ਟਾਈ ਅਪ ਨਹੀਂ ਹੋਇਆ ਤੁਹਾਡਾ ਕਿਸੇ ਕੰਪਨੀ ਨਾਲ ਨਹੀਂ ਹਾਲੇ ਤੱਕ ਤਾਂ ਨਹੀਂ ਹੋਇਆ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਇੱਕ ਬੌਂਡ ਦੇ ਵਿੱਚ ਰਹਿ ਕੇ ਗਾਇਕੀ ਕਰਨੀ ਤੇ ਇੱਕ ਆਜ਼ਾਦ ਫਰਕ ਨਹੀਂ ਲੱਗ ਰਿਹਾ ਚੀਜ਼ ਆਜ਼ਾਦ ਜੇ ਆਪਾਂ ਆਜ਼ਾਦ ਦੀ ਗੱਲ ਕਰੀਏ ਤਾਂ ਆਜ਼ਾਦੀ ਵੀ ਬਹੁਤ ਵਧੀਆ ਜੇ ਬੌਂਡੇਸ਼ਨ ਦੀ ਗੱਲ ਕਰੀਏ ਤੇ ਬੌਂਡੇਸ਼ਨ ਚ ਕਈ ਬੰਦੇ ਫਸ ਜਾਂਦੇ ਆ ਤੇ ਜੇ ਗੱਲ ਕਰੀਏ ਕਿ ਆਪਾਂ ਆਜ਼ਾਦ ਵਿਹਲੇ ਤੁਰੇ ਫਿਰਦੇ ਆ ਫਿਰ ਬੌਂਡੇਸ਼ਨ ਹੀ ਚੰਗੀ ਹੈ ਗੱਲਾਂ ਤਾਂ ਬੜੇ ਸਵਾਲ ਨੇ ਹੁਣ ਮੈਂ ਫ੍ਰੀ ਆ ਮੈਨੂੰ ਕੋਈ ਕੰਮ ਨਹੀਂ ਹੈ ਮੈਂ ਤਾਂ ਇਹੀ ਚਾਹਣਾ ਕੁਝ ਮੈਨੂੰ ਬੌਂਡ ਹੀ ਕਰ ਲਵੇ ਚਲ ਇੰਨਾ ਹੀ ਬਹੁਤ ਆ ਮੇਰਾ ਘਰ ਦਾ ਵੀ ਗੁਜ਼ਾਰਾ ਚੱਲਦਾ ਰਹੇ ਤੇ ਚਲ ਅਗਲੇ ਦਾ ਵੀ ਹਨਾ ਹੋ ਜਾਵੇ ਅਭੀ ਜੇ ਫੈਮਿਲੀ ਦੀ ਗੱਲ ਕਰੀਏ ਤਾਂ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ ਫੈਮਿਲੀ 'ਚ ਅਸੀਂ 4 ਭੈਣ ਭਰਾ ਜੀ ਵੱਡੇ ਸਿਸਟਰ ਮੇਰੇ ਮੈਰਿਡ ਨੇ ਬ੍ਰਦਰ ਵੀ 2 ਹੈ ਇੱਕ ਹਲੇ ਅਨਮੈਰਿਡ ਹੈ ਇੱਕ ਮੈਰਿਡ ਹੈ ਤੇ ਸਾਰਾ ਉਹ ਵੀ ਟਰੱਕ ਡਰਾਈਵਰ ਹੀ ਨੇ ਹਾਂਜੀ ਤੁਸੀਂ ਛੋਟੇ ਹੋ ਸਾਰੇ ਮੈਂ ਸਭ ਤੋਂ ਹਾਂਜੀ ਛੋਟੇ ਜੀ ਜੀ ਗੱਲ ਕਰੀਏ ਤੁਹਾਡੇ ਏਰੀਏ ਦੀ ਤਾਂ ਏਰੀਆ ਬੜਾ ਬੈਕਵਰਡ ਹੈ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਉਹ ਚੀਜ਼ ਦਾ ਅਸਰ ਸਾਡੇ ਜਿਹੜਾ ਹੈਗਾ ਸਟਰਗਲ ਟਾਈਮ ਦੇ ਵਿੱਚ ਚੱਲ ਰਹੇ ਹੋ ਤੁਸੀਂ ਤੁਹਾਡੀ ਗਾਇਕੀ ਤੇ ਵੀ ਪੈ ਰਿਹਾ ਹੋਗਾ ਬਿਲਕੁਲ ਪੈ ਰਿਹਾ ਹੈ ਬਹੁਤ ਜ਼ਿਆਦਾ ਪੈ ਰਿਹਾ ਕਿਉਂਕਿ ਬੈਕਵਰਡ ਕਰਕੇ ਕਈ ਹੁਣ ਮੇਰੇ ਦੋਸਤ ਹੈ ਕੋਈ ਲੁਧਿਆਣਾ ਕੋਈ ਚੰਡੀਗੜ੍ਹ ਕੋਈ ਅੰਮ੍ਰਿਤਸਰ ਅਲੱਗ ਅਲੱਗ ਸ਼ਹਿਰਾਂ ਦੇ ਹੈ ਮੈਂ ਬਹੁਤ ਜ਼ਿਆਦਾ ਪਿੱਛੇ ਹਾਂ ਉਹਨਾਂ ਨੂੰ ਪ੍ਰੋਗਰਾਮ ਮਿਲਦਾ ਅਗਲੇ ਮੈਨੂੰ ਜਿੰਨੇ ਨੂੰ ਬੁਲਾਉਣਾ ਉਹਨੇ ਨੂੰ ਤਾਂ ਪ੍ਰੋਗਰਾਮ ਖਤਮ ਹੋ ਜਾਣਾ ਹੁਣ ਤੁਸੀਂ ਜਿੱਦਾਂ ਇਦਾਂ ਮੈਨੂੰ ਕਹੋਗੇ ਵੀ ਇੱਥੇ ਆ ਜਾਓ ਹਨਾ ਅੰਮ੍ਰਿਤਸਰ ਆ ਜਾਓ ਜਾਂ ਜਲੰਧਰ ਲੁਧਿਆਣਾ ਆ ਜਾਓ ਮੈਂ ਫਿਰੋਜ਼ਪੁਰ ਤੋਂ 30 ਕਿਲੋਮੀਟਰ ਅੱਗੇ ਹਾਂ 32 ਕਿਲੋ ਹੁਣ ਪਹਿਲਾਂ ਮੈਨੂੰ ਘੰਟਾ ਤਾਂ ਫਿਰੋਜ਼ਪੁਰ ਲੱਗਣਾ ਜਾਂ ਕੁਛ ਵੀ ਬੈਕਵਰਡ ਕਰਕੇ ਵੀ ਉੱਧਰ ਬਹੁਤ ਜ਼ਿਆਦਾ ਪਿੱਛੇ ਬੰਦਾ ਚਲਾ ਜਾਂਦਾ ਤੇ ਪਿੱਛੇ ਦੇ ਪਿੱਛੇ ਰਹਿ ਜਾਂਦਾ ਅਸਰ ਹੋ ਮੰਨਦੇ ਆ ਬਿਲਕੁਲ ਜੀ ਕਿਉਂਕਿ ਨੇੜੇ ਹੋਵਾਂ ਜਲੰਧਰ ਸਾਈਡ ਜਾਂ ਚੰਡੀਗੜ੍ਹ ਦੇ ਨੇੜੇ ਹੋਵਾਂ ਕਿਤੇ ਵੀ ਹੋਵਾਂ ਇੱਧਰ ਅੰਮ੍ਰਿਤਸਰ ਜਾਂ ਕਿਤੇ ਵੀ ਏਰੀਏ 'ਚ ਫਿਰ ਮੈਨੂੰ ਬਹੁਤ ਜ਼ਿਆਦਾ ਕੰਫਰਟੇਬਲ ਹੈ ਆਪਣੀ ਨੂੰ ਗਾਇਕੀ ਲੈ ਕੇ ਕੋਈ ਨਾ ਕੋਈ ਪ੍ਰੋਗਰਾਮ ਮਿਲਦਾ ਜਲਦੀ ਜਲਦੀ ਬੰਦਾ ਪਹੁੰਚ ਜਾਂਦਾ ਬਿਲਕੁਲ ਤੇ ਜੇ ਗੱਲ ਕਰੀਏ ਤੁਹਾਡੇ ਏਰੀਏ ਦੇ ਪਿੰਡ ਦੇ ਲੋਕਾਂ ਦੀ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਕਿਉਂਕਿ ਅਭੀ ਨੇ PTC ਪੰਜਾਬੀ DD ਪੰਜਾਬੀ ਆਵਾਜ਼ ਪੰਜਾਬ ਦੀ MH1 ਤੇ ਗਾਇਆ ਪਤਾ ਹੀ ਹੋਵੇਗਾ ਉਹਨਾਂ ਨੇ ਨਹੀਂ ਸਪੋਰਟ ਕਰੀ ਤੁਹਾਡੇ ਹਾਂਜੀ ਬਿਲਕੁਲ ਉਹਨਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਇਹਨੇ ਬਹੁਤ ਜ਼ਿਆਦਾ ਚੈਨਲਾਂ ਦੇ ਉੱਤੇ ਹਾਂਜੀ ਸਟਰਗਲ ਵੀ ਕਰ ਕੰਮ ਗਏ ਆ ਵੌਇਸ ਪੰਜਾਬ ਆਵਾਜ਼ ਪੰਜਾਬ ਦੀ ਸਾਰੇ ਪਾਸੇ ਤੇ ਸਾਰੇ ਉੱਥੇ ਬੇਰੁਜ਼ਗਾਰੀ ਹੈ ਸਾਰੇ ਮੇਰੇ ਵਰਗੇ ਕਈ ਤਾਂ ਘਰ ਬੈਠੇ ਹੈ ਤੇ ਹੈਲਪ ਕਿੰਨੇ ਕਰਨੀ ਜੀ ਹਾਂ ਸਾਰੇ ਦਿਹਾੜੀ ਵਾਲੇ ਵਿਚਾਰੇ ਬੰਦੇ ਆ ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ ਹਾਂ ਦਵਾਵਾਂ ਦੇ ਸਕਦੇ ਆ ਦਿੰਦੇ ਆ ਕਈ ਔਰ ਕਈ ਵਿੱਚ ਤਗੜੇ ਵੀ ਆ ਨਹੀਂ ਵੀ ਕਰਦੇ ਉਹਨਾਂ ਦਾ ਆਪਣਾ ਮਾਈਂਡ ਹੈ ਹਾਂ ਅਭੀ ਤੁਹਾਨੂੰ ਨਹੀਂ ਲੱਗਦਾ ਕਿ ਉਹ ਸਾਰੀਆਂ ਚੀਜ਼ਾਂ ਛੱਡ ਕੇ ਚੰਡੀਗੜ੍ਹ ਅੰਮ੍ਰਿਤਸਰ ਜਾਂ ਫਿਰੋਜ਼ਪੁਰ ਹੋਰ ਕਿਸੇ ਏਰੀਆ ਦੇ ਵਿੱਚ ਜਾ ਕੇ ਜਿਹੜਾ ਆਪਦੀ ਗਾਇਕੀ ਨੂੰ ਤੁਸੀਂ ਹੋਰ ਅੱਗੇ ਲਿਜਾ ਸਕਦੇ ਹੋ ਮੇਰਾ ਫਿਰ ਕਹਿਣਾ ਕਿ ਅੱਜ ਕੱਲ ਲੋਕ ਚੰਡੀਗੜ੍ਹ ਨੂੰ ਭਜਦੇ ਆ ਬਿਲਕੁਲ ਵੀ ਉੱਧਰ ਚਲੋ ਕੁਛ ਨਾ ਕੁਛ ਬੰਦੇ ਨੂੰ ਹਾਸਲ ਹੋ ਜਾਂਦਾ ਮਿਲ ਜਾਂਦਾ ਕੰਮ ਵੀ ਬਹੁਤ ਮਿਲ ਜਾਂਦਾ ਪਰ ਮੇਰੇ ਥੋੜੀ ਜਿਹੀ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਮੈਂ ਤਾਂ ਚੰਡੀਗੜ੍ਹ ਵੀ ਨਹੀਂ ਰਹਿ ਸਕਦਾ ਵੀ ਹਨਾ ਬਹੁਤ ਖਰਚੇ ਆ ਉੱਥੋਂ ਦੇ ਬਿਲਕੁਲ ਤੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਇਸੇ ਲਈ ਫਿਰ ਥੋੜਾ ਜਿਹਾ ਜੇ ਕੋ ਹਾਂ ਸਟਰਗਲ ਚੱਲੀ ਜਾਂਦਾ ਜੇ ਕੋ ਕੁੱਤੇ ਵੀ ਬੁਲਾਉਂਦਾ ਜਾਣਾ ਪੈਂਦਾ ਜਾਈਦਾ ਮੈਂ ਕਦੀ ਇਹ ਨਹੀਂ ਕਿਹਾ ਵੀ ਮੈਨੂੰ ਭਾਵੇਂ ਦਿਨ ਹੋਵੇ ਰਾਤ ਹੋਵੇ ਮੈਂ ਕਦੀ ਕਿਹਾ ਨਹੀਂ ਵੀ ਮੈਂ ਨਹੀਂ ਆਉਣਾ ਹਾਂਜੀ ਡੈਡੀਕੇਟ ਹੋ ਆਪਦੀ ਗਾਇਕੀ ਨੂੰ ਲੈ ਬਿਲਕੁਲ ਬਿਲਕੁਲ ਸੋ ਦੋਸਤੋ ਇਹ ਸਨ ਛੋਟੀ ਜਿਹੀ ਉਮਰ ਦੀ ਗਾਇਕਾ ਅਭੀ ਸਹੋਤਾ ਜਿਨ੍ਹਾਂ ਦਾ ਸਟਰਗਲ ਹਜੇ ਜਾਰੀ ਆ ਔਰ ਉਹਨਾਂ ਨੇ ਬੜੇ ਵੱਡੇ ਖੁਲਾਸੇ ਵੀ ਕੀਤੇ ਨੇ ਕਿ ਅਕਸਰ ਵੱਡੇ ਵੱਡੇ ਗਾਇਕਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ ਪਰ ਕਿਸੇ ਨੇ ਵੀ ਬਾਂਹ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਹਾਲਾਂਕਿ ਉਹਨਾਂ ਦੇ ਪਿੰਡ ਦਿਆਂ ਨੂੰ ਵੀ ਪਤਾ ਪਰ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਕਿਉਂਕਿ ਏਰੀਆ ਬੈਕਵਰਡ ਹੋਣ ਦਾ ਕਾਰਨ ਹੀ ਉਹਨਾਂ ਦਾ ਪਿੱਛੇ ਰਹਿਣਾ ਹੈ ਪਿੱਛੇ ਰਹਿ ਚੁੱਕੇ ਨੇ ਸੋ ਸਟਰਗਲ ਇਹਨਾਂ ਦਾ ਜਾਰੀ ਆ ਸੋ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਵੀ ਅਸੀਂ ਇਹਨਾਂ ਦਾ ਨੰਬਰ ਜ਼ਰੂਰ ਦੇਵਾਂਗੇ ਜੇਕਰ ਕੋਈ ਇਹਨਾਂ ਦੀ ਸਪੋਰਟ ਦੇ ਵਿੱਚ ਆਵੇ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰੇ ਕਿਉਂਕਿ ਹੁਨਰ ਬਹੁਤ ਆ ਪੰਜਾਬ ਦੇ ਵਿੱਚ ਉਹਦੀ ਕਦਰ ਨਹੀਂ ਕੀਤੀ ਜਾ ਰਹੀ ਤਾਂ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਚੈਨਲਾਂ ਦੇ ਉੱਪਰ ਇਹਨਾਂ ਨੇ ਕੰਮ ਕੀਤਾ ਆਡੀਸ਼ਨ ਦਿੱਤੇ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਰਹਿਣ ਦਾ ਕਾਰਨ ਫਾਈਨੈਂਸ਼ੀਅਲੀ ਜਿਹੜੀ ਹੈਗੀ ਦੱਸ ਰਹੇ ਨੇ ਹੈਲਪ ਉਹ ਵੀ ਉਹ ਕੋਈ ਨਹੀਂ ਕਰ ਰਿਹਾ ਸੋ ਉਮੀਦ ਕਰਦੇ ਹਾਂ ਕਿ ਅੱਜ ਦਾ ਇੰਟਰਵਿਊ ਤੁਹਾਨੂੰ ਵਧੀਆ ਲੱਗੇਗਾ ਉਮੀਦ ਕਰਦੇ ਹਾਂ ਤੇ ਜਿਹੜਾ ਇਹਨਾਂ ਵੱਲੋਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ ਜਾਂ ਸਟਰਗਲ ਦੇ ਵਿੱਚ ਨੇ ਇਹਨਾਂ ਦੀ ਸਪੋਰਟ ਵਾਲੇ ਜਿਹੜੇ
दोस्त मित्र ने जरूर संपर्क करन। अगली बार होर किसी शख्सियत के नाल तुहानू मिलांगे। तद तक लई दिओ इजाजत, सत श्री अकाल।